ਅਜਾਕਰ ਸਿੰਘ ਪਤਨੀ ਲੱਗਦੀ ਆ। ਮੈਂ ਚਾਹ ਤੇ ਦੇਣ ਗਿਆ ਹੋਇਆ ਸੀਗਾ, ਮਗਰੋਂ ਬਾਤ ਹੋ ਗਈ। ਠੀਕ ਆ, ਫਿਰ ਹੱਥ ਬੰਦੇ ਹੋਏ ਸੀਗੇ ਅਤੇ ਮੂੰਹ 'ਚ ਕੱਪੜਾ ਦਿੱਤਾ ਹੋਇਆ ਸੀਗਾ। ਠੀਕ ਆ, ਫਿਰ ਇਕੱਲੇ ਵਪਾਰ ਕਰਦੇ ਸੀ। ਅੱਛਾ, ਹਾਂਜੀ। ਅਤੇ ਕੁਝ ਪਤਾ ਲੱਗੀ ਕੁਝ ਸਮਾਨ ਵਗੈਰਾ ਕੀ ਲੈ ਕੇ ਗਏ? ਸ਼ਾਇਦ ਪਤਾ ਨਹੀਂ ਲੱਗਿਆ। ਇਸ ਦੀ ਫਿਰ ਛੇ ਸੱਤ ਤੋੜੇ ਸੋਨਾ, ਅੱਠ ਤੋੜੇ ਸੋਨਾ, ਇਹ ਸਾਡੇ ਜਿਹੜੇ ਸੁਰਜੀਤ ਕੌਰ ਨੇ, ਸਾਡੇ ਆਂਟੀ ਨੇ, ਗੁਆਂਢੀ ਨੇ ਜੀ, ਅਤੇ ਬਾਹਰ ਰੌਲਾ ਪਿਆ, ਮੈਂ ਭੱਜ ਕੇ ਗਿਆ। ਜਦੋਂ ਗਿਆ ਇਹ ਬੈੱਡ ਦੇ ਉੱਤੇ ਪਏ ਸੀਗੇ, ਇਹਨਾਂ ਦੇ ਸਿਰ 'ਚ ਰੋਡਾਂ ਬਲੱਡ ਚੱਲ ਰਿਹਾ ਸੀਗਾ, ਇਹ ਆਪਣਾ ਇਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਸੀ। ਇਹਨਾਂ ਨੂੰ ਜਾ ਕੇ ਪੁੱਛਿਆ, ਕਹਿੰਦੇ ਵੀ ਉੱਪਰ ਤਾਂ ਇਹਨਾਂ ਕੋਲ ਪਹਿਲਾਂ ਦੋ ਬੰਦੇ ਆਏ ਨੇ, ਉਹ ਆ ਕੇ ਉਹਨਾਂ ਨੇ ਇਹਦੇ ਮੂੰਹ ਦੇ ਵਿੱਚ ਕੱਪੜਾ ਦਿੱਤਾ, ਇਹਨਾਂ ਨੂੰ ਬੰਨਿਆ, ਅਤੇ ਇਹਨਾਂ ਦੇ ਬੈੱਡ ਵਗੈਰਾ ਦੇ ਵਿੱਚੋਂ ਲੁੱਟ ਖਸੁੱਟ ਕਰਕੇ ਕੁਛ ਕੈਸ਼ ਲੈ ਗਏ, ਕੁਛ ਗਹਿਣੇ ਵਗੈਰਾ ਲੈ ਗਏ, ਫਿਰ ਇਹਨਾਂ ਦੇ ਰਾਡਾਂ ਮਾਰੀਆਂ ਸਿਰ ਵਗੈਰਾ 'ਤੇ। ਉਹ ਤੋਂ ਬਾਅਦ ਭੱਜ ਗਏ ਅਸੀਂ, ਤਾਂ ਜਦੋਂ ਗਏ ਜਾ ਕੇ ਇਹਨਾਂ ਨੂੰ ਚੱਕਿਆ, ਚੱਕ ਕੇ ਫਿਰ ਅਸੀਂ ਇਹਨਾਂ ਨੂੰ ਹੋਸਪਿਟਲ ਲੈ ਆਏ। ਇਹਨਾਂ ਸਿਰ 'ਚ ਸੱਟਾਂ ਵੱਜੀਆਂ ਹੋਈਆਂ ਨੇ ਜੀ, ਬਾਂਹ 'ਤੇ ਟੱਕ ਜਿਹੇ ਲੱਗੇ ਹੋਏ ਨੇ ਜੀ। ਬਾਕੀ ਹੁਣ ਜਿਵੇਂ ਦੱਸਿਆ, ਬਾਕੀ ਗੁਆਂਢੀਆਂ ਨੇ ਦੇਖਿਆ ਸੀਸੀਟੀਵੀ ਕੈਮਰੇ ਤੋਂ ਵੀ, ਇਹ ਤਿੰਨ ਜਾਣੇ ਨੇ। ਵੈਸੇ ਆਂਟੀ ਦੇ ਮੁਤਾਬਕ ਪਹਿਲਾਂ ਉੱਪਰ ਦੋ ਬੰਦੇ ਆਏ ਨੇ। ਆਂਟੀ ਹੈਲਥ ਡਿਪਾਰਟਮੈਂਟ 'ਚੋਂ ਰਿਟਾਇਰ ਨੇ, ਅਤੇ ਇਹ ਆਪਣਾ ਕਹਿ ਕੇ ਐਨ ਬੀ ਸਾਡੀ ਕੁੜੀ ਬਿਮਾਰ ਹੈ, ਉਹਦੇ ਵਾਸਤੇ ਅਸੀਂ ਦਵਾਈ ਲੈਣੀ ਹੈ। ਅੰਦਰ ਚਲੇ ਗਏ ਇਹਨਾਂ ਦੇ ਕਮਰੇ 'ਚ ਆਂਟੀ ਦੇ ਕੋਲ, ਉਹ ਤੋਂ ਬਾਅਦ ਜਾ ਕੇ ਉਹਨਾਂ ਨੂੰ ਦੱਸਿਆ ਮੈਂ, ਕੱਪੜੇ ਮੂੰਹ ਦੇ ਵਿੱਚ ਕੱਪੜਾ ਵੀ ਦਿੱਤਾ ਇਹਨਾਂ ਨੇ ਆਂਟੀ ਦੇ ਮੁਤਾਬਕ।